हाँ जी दोस्तों, सत श्री अकाल साਰਿਆਂ ਨੂੰ ਤੁਹਾਡਾ ਸਵਾਗਤ ਹੈ ਅੱਜ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਮੈਂ ਬਿਲਕੁਲ ਠੀਕ ਠਾਕ ਹਾਂ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਦੁਪਹਿਰੇ ਕਰਾਂਗੇ ਜੀ ਈਟਿੰਗ ਚੈਲੰਜ, ਬਲਾਈਂਡਫੋਲਡ ਈਟਿੰਗ ਚੈਲੰਜ ਵਿਦ ਛੋਲੇ ਭਟੂਰੇ। ਸੋ ਮੈਂ ਇਹ ਚੈਲੰਜ ਮੈਂ ਤੇ ਮੇਰਾ ਬੇਟਾ ਕਰਾਂਗੇ, ਦੁਪਹਿਰ ਦੇ ਟਾਈਮ ਕਰਾਂਗੇ। ਤੇ ਚਲੋ ਵੇਟ ਕਰੋ ਥੋੜੀ ਦੇਰ ਲਈ, 10-15 ਮਿੰਟ ਤੱਕ ਅਸੀਂ ਤੁਹਾਨੂੰ ਮਿਲਦੇ ਹਾਂ ਉਸੇ ਲੋਕੇਸ਼ਨ ਤੇ ਵਿਦ ਛੋਲੇ ਭਟੂਰਿਆਂ ਦੇ ਨਾਲ। ਸੋ 1 2 3 ਸਟਾਰਟ। सब्जी का अंदाजा लगाना पै रहा है कितने रखी है। शॉर्टकट मारो काम जगह है मुझे पानी आ रहा है। गर्मा गर्म खाओ बनाओ। मुझे शाम के बैठे मुझे खाना है मेरे मन खा के हाथ ले बैठे उसी तरह तेरी उसी में बजा दिया कभी लोटे जाके सिमिया वो है होनी सामने ना सेव ना मैंने तो बताया मैं ही लिखूंगा। देखते हैं कभी कभी ओवर कॉन्फिडेंस बंदे ने मार जाता है। देख रहे हो I have to मैं तो कुछ बोल दिया सब्जी कट रही है लग रहा है अचार में खड़े कर गए Mudah.
कितना लगेगा ना स्पीड खिंचनी पड़ेगी। हाँ जी दोस्तों, मैं जीत गया। हैं? हाँ जी दोस्तों, ब्लाइंड फोल्ड ईटिंग चैलेंज ਤੁਸੀਂ ਦੇਖਿਆ ਹੋਣਾ। ਤੁਹਾਨੂੰ ਜੇ ਵਧੀਆ ਲੱਗਿਆ ਤਾਂ ਪਲੀਜ਼ ਮੇਰੀ ਇਸ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਤੇ ਇਸ ਦੇ ਵਿੱਚ ਜਿੱਤਿਆ ਮੈਂ ਆ। ਮੈਨੂੰ ਉਮੀਦ ਸੀ ਕਿ ਸ਼ਾਇਦ ਮੇਰਾ ਬੇਟਾ ਜਿੱਤੇਗਾ, ਪਰ ਬਲਾਈਂਡ ਫੋਲਡ ਹੋਣ ਕਰਕੇ ਕੁਝ ਆਈਡੀਆ ਨਹੀਂ ਸੀ ਲੱਗ ਪਾ ਰਿਹਾ ਕਿ ਉਹ ਕਿੰਨੇ ਕੁ ਦੂਰ ਜਾ ਰਿਹਾ ਜਾਂ ਮੈਂ ਕਿੰਨੀ ਕੁ ਦੂਰ ਹਾਂ। ਸੋ ਮੈਂ ਥੋੜਾ ਜਿਹਾ ਟਿਪਸ ਯੂਜ਼ ਕੀਤੀ ਹੈ। ਮੈਂ ਮੋਟੇ-ਮੋਟੀਆਂ ਬੁਰਕੀਆਂ ਮੂੰਹ ਚ ਪਾਈਆਂ, ਜਿਸ ਕਰਕੇ ਸ਼ਾਇਦ ਮੈਂ ਜਿੱਤ ਗਿਆ। ਸੋ ਇਸੇ ਤਰ੍ਹਾਂ ਇੰਟਰਸਟਿੰਗ ਬਲੌਗ ਤੁਹਾਨੂੰ ਲੈ ਕੇ ਮਿਲਦੇ ਰਵਾਂਗੇ। ਤਦ ਤੱਕ ਲਈ ਗੁੱਡ ਬਾਏ।